I got the triple elimination medal. I need a weapon. ਸਾਰੀ ਬਾਤ ਲਈ ਰੋਲਾ ਉਹ ਵੀ ਆਲਤ ਲੱਗਿਆ 101 114 ਉੱਤੇ ਲੈਂਡਿੰਗ ਹੋ ਜਾਊਗੇ ਉਹਨੂੰ ਥੱਲੇ ਲਾ ਦਿੰਦਾ ਦੁਕਾਨ ਤੇ ਛੱਡ ਦਿਓ ਕਸਮ ਦੋ ਜੀ ਹੋਰ ਵੀ ਚੱਕਣ ਦੇ ਇਹ ਕਿਵੇਂ ਛੱਡ ਦੇ ਬੰਦਾ रुको जरा सबर करो बोला धक्का बुक्की नहीं करने का आराम से लेने का ਉਹਦੇ ਸਕਾਲ ਦਾ ਰਸ਼ ਸੈਂਟਰ ਚ ਕਾਲੀ ਕਾਲੀ ਦੇ ਜਿਹੜਾ ਤੋਂ ਪੈਂਦਾ ਨਾ ਉਹ ਪੈਣ ਲਿਆ पल्ली कौन है वो? पता नहीं कौन है तुम पीछे देखो पीछे। वो यार ਸਹੀ ਵਾਲਾ ਉਧਰ ਜਾ ਰਹੇ ਨੇ ਸਾਰੇ ਮੇਰੇ उधर देखो। मुर्गी है मुर्गी मुर्गी है मुर्गी नहीं। ਆ ਜਾਓ ਆ ਜਾਓ ਆ ਜਾਓ ਯਾਰ ਇੱਕ ਛੱਡ कोई तरीका है भीख मांगने का? ਯਾਰ ਲਓ ਫਿਨਿਸ਼ ਕਰਾ ਗਿਆ ਤੁਹਾਡੇ ਨਾਲ ਹੀ ਆਖਿਆ ਸੀ ਆ ਜਾਓ ਫਟਾਫਟ ਜੀ ਸ਼ਾਟ ਗਨ ਜੀ ਉਹਨੇ ਉਸੇ ਟਾਈਮ ਸੱਟੀ ਤੁਹਾਡੇ ਇੱਕ ਸੱਟੀ ਦੂਜੀ Awesome. ਨਾਲ ਹੀ ਆ ਗਏ ਬਾਕੀ ਕਿੱਥੇ ਗਏ ਕਿੰਨੇ ਫੜੇ ਜੇ ਮੈਂ ਤੇ ਭਰਾਵਾ ਕਿੰਨੇ ਡੈਮੇਜ Watch out. ਵੇਖਿਆ ਮੈਂ ਸ਼ਾਟਗਨ ਕਾਸ਼ੀ ਰਸ਼ ਮਾਰੀਏ ਹੋਰ ਦੇ ਆਪਣੇ ਨੂੰ ਰੀਕਾਲ ਕਰ ਦੋ ਮੈਨੂੰ ਪਹਿਲੇ ਚੱਲੋ ਨਾ ਚੱਲ ਮੈਂ ਵੇਖ ਕਿੱਥੇ ਆ ਇੱਧਰ ਸੀ ਇੱਕ ਨੋਕ ਲਾਇਆ ਸੀ ਮੈਂ ਉਧਰ ਰਸ਼ ਮਾਰਨ ਦੇ ਉਧਰ ਰਸ਼ ਮਾਰਨ ਗਏ ਸਿਆਣੇ ਬੜੇ ਤੁਸੀਂ ਵੱਡੇ ਯਾਰ ਇੱਕ ਨੂੰ ਨੋਕ ਹੋ ਰਹੇ ਤੇ ਲਾਇਆ ਸੀ ਉਹ ਨਹੀਂ ਲੱਭਾ नहीं झूठ बोल रहा ਨਾ ਕੀ ਲਾਇਆ ਉਹਦਾ ਹੋਰ ਨੇ ਸਾਰੇ ਮਾਰ ਲੋ ਐ ਮੈਂ ਦੇਖ ਕੇ ਲੋਕ ਲਈ कैसा लगा मेरा मजाक ਤਿੰਨ ਆਏ ਹਨ ਤੇਰਾ ਫਿਰ ਉਹ ਤਿੰਨ ਹੀ ਇੱਧਰ ਮੇਰਾ ਬੰਦਾ Watch out. ਕਿੱਥੇ ਮਾਰ ਕਰੀ ਵਹਾਈ ਮੈਨੂੰ ਕਿੱਥੇ ਉਹ ਵੀ ਮੋਟਰਸਾਈਕਲ ਲੈ ਕੇ ਜਾਣ Marked a location. ਨਜ਼ਰ Awesome. ਆ ਰਹੀ Thanks. ਰੀਕਾਲ ਦੇ ਉਹਦਾ ਇਹਨਾਂ ਦੀ ਟੀਮ ਹੈ ਰੀਕਾਲ ਦੇ ਜਾ ਰਹੇ ਕਰਿਆ ਕਰਾ ਚੱਲ ਜਾ ਵੇਖ ਬੰਦੇ ਹੈ ਨਹੀਂ ਫਿਰ ਉੱਥੇ ਆਉਣਾ ਯਾਰ ਇੱਧਰ ਬੰਦਾ ਹੈ ਸਹੀ ਇੱਧਰ ਮਾਇਆ ਪਿੱਛੇ ਤੁਹਾਡੇ ਬੰਦਾ ਪਿੱਛੇ ਤੁਹਾਡੇ ਪਿੱਛੇ ਇਹ ਦਰਖਤ ਦੇ ਕੋਲ ਥੋੜਾ ਹੋਰ ਇਹ ਕੀ Awesome. ਹੈ ਇਹ ਕੀ ਸੀ ਐਡਾ ਉੱਤੇ ਨੂੰ ਗਿਆ ਜੀ ਓਏ ਮੇਰਾ ਮੋਬਾਈਲ ਕਰਦਾ ਹੀ ਇੰਜ ਰੀਕਾਲ ਮਾਰੋ ਇਹਨੂੰ ਫੋਟ ਆਉਣੇ ਤੁਹਾਨੂੰ ਨਹੀਂ ਆਏ ਸੇ ਬੰਦਾ ਇੱਧਰ ਬੰਦਾ ਫਿਰ ਉਹ ਤੁਹਾਨੂੰ ਤੁਰ ਪਏ ਬੰਦਾ ਇੱਧਰ
ਕੋਈ Awesome. I'm recalling a teammate. ਯਾਰ ਦਾ ਸ਼ੁਕਰ ਹੈ Thanks. ਮੈਂ ਨਹੀਂ ਕੋ ਹਾਈ ਤੋਂ ਬਾਅਦ ਕਿਹੜਾ ਸਮਾਨ ਜਾਂਦਾ ਸਟਾਰਟ ਗੰਦੇ ਇਹ ਚੱਕਣੀ ਛੱਡ ਗਣੀ ਯਾਰ ਇੰਨੇ ਬੋਰਡ ਮਾਰੇ ਨੇ ਇਹਨਾਂ ਦੀ ਲੋਡ ਹੀ ਦੇ ਦਿਓ ਉੱਥੇ ਕਰ ਲੈ ਜਾ ਆਇਓ ਕਨੈਗੁਰਾ ਸਾਲੋਂ ਚੋਟੀ ਅੱਛਾ ਜੀ ਕੀ ਹੈ ਮੈਂ ਕਿਹਾ ਕਨੈਗੁਰਾ ਸਾਲੋਂ ਚੱਲੀ ਹੁਣ ਲੋਡ ਨਹੀਂ ਹੈ ਮੇਰੇ ਕੋਲ ਤੁਹਾਡੇ ਕੋਲ ਤੇ ਹੈ ਕਿਟ ਇੱਕ ਵੀ ਨਹੀਂ ਮੇਰੇ ਕੋਲ ਵੀ ਉਹ ਬੰਦੇ ਆਏ ਨਹੀਂ ਤੇਰੇ ਨਾਲ ਇੱਕ ਬੰਦਾ ਮੈਨੂੰ ਆਉਂਦਾ ਵੀ ਸੀ ਬਹੁਤ ਹੀ ਹਲੇ ਉਹ ਵੀ ਜਮੀ ਦੌੜ ਲਾਉਂਦੀ ਹੈ ਉਹ ਵੇਖ ਉੱਥੇ ਕਦੇ ਪਹਿਲੇ ਪਹੁੰਚ ਗਏ ਉਹਨੇ ਹਲ ਮਤਲਬ ਬਈ ਫਾਇਦਾ ਹੋਇਆ ਨਾ ਹੁੰਦਾ ਤਾਂ ਜਾਣ ਦਿਓ ਮੈਨੂੰ ਤੇ ਸਟਾਪ ਦੇ ਦਿਓ ਕੋਈ ਹੈ ਕਿਸੇ ਦਾ ਬੈਕ ਲੈਣੇ ਸਟਾਪ ਨਹੀਂ ਹੈ ਕਿਸੇ ਕੋਲ ਚੱਲੀ ਗੱਡੀ ਆਈ ਡਰੋਪ ਤੇ ਕਰੋ ਵਾਪਸ ਡਰੋਪ ਤੇ ਆਓ ਗੱਡੀ ਆਈ ਮੇਰੇ ਤੇ ਲੈਂਡਿੰਗ ਕਰੋ ਥੱਲੇ ਉੱਤੇ ਲੈਂਡਿੰਗ ਕੀਤੀ ਥੱਲੇ ਆਓ ਮੈਂ मर जाऊंगा चले एक काम कर 200 रुपए दे और 50 रुपए काट ओवर एक्टिंग के वजह ਗੱਡੀ ਪਿੱਛੇ ਬੰਦਾ ਓਏ ਨੌਲ ਪਿਆ ਸੀ ਆ ਸਾਹਮਣੇ Watch out. ਇਹ ਬਸ ਆ ਲਾਸਟ ਬੰਦਾ ਇਹਦਾ ਇੱਕ ਬੰਦਾ ਹੋਣ ਵਾਲੇ ਮੇਰੇ ਸਾਹਮਣੇ ਰੇੜਦਾ ਗਿਆ ਕਿੱਥੇ ਕਰਕੇ ਠੀਕ ਹੈ ਇਹ ਕਵਰ ਕਰੀਆਂ ਆਉਣ ਲੱਗਾ Watch out. ਇਹ ਰਿਵਾਈਵ ਕਰਨ ਦੀ Watch out. ਨਹੀਂ ਰਿਵਾਈਵ Thank ਨਹੀਂ you. ਦੇ ਆਪਣੇ ਬੰਦੇ ਨੂੰ ਪ੍ਰੈਸ ਮਾਰੋ ਇਹਦੇ ਤੇ 0 HP ਤੇ ਹੀ ਆ ਜਾਓ ਅੰਦਰ ਗਿਆ ਚੱਲ ਕੰਮ ਹੋਤਾ ਇੱਕ ਚੀਜ਼ ਨਹੀਂ ਮਿਲੀ ਸਿਰਫ ਸ਼ੁਰੂ ਤੋਂ ਜਿਹੜੀ ਮੈਂ ਪੇਟੀ ਖੋਲ੍ਹੀ ਆ ਪਹਿਲੇ ਉਹ ਹੀ ਸੀ ਸਿਰਫ ਮੈਨੂੰ ਸ਼ੁਕਰ ਹੈ ਯੂਐਮਪੀ ਉੱਪਰ ਸਿਰ ਰੱਖਿਆ। ਚੁੱਕੀ ਗਈ ਉਸ ਤੋਂ ਇਲਾਵਾ ਕੋਈ ਸ਼ੈ ਨਹੀਂ ਵਰਤੀ ਉਹ ਮੈਂ ਸ਼ੁਰੂ ਚ ਹੀ ਪਹਿਲੇ ਖੋਲ ਲਿਖੀ ਨਾ ਪੇਟੀ ਤੇ ਮੇਰੇ ਹੱਥ 'ਚ ਸਿਰਫ ਭਾਈ ਮੇਰੀ ਫਿਰ ਵੀਡੀਓ ਵੇਖ ਲੈ ਮੈਂ ਉਸ ਤੋਂ ਲੂਟ ਬਾਅਦ ਕੀਤੀ ਸਾਰੀ ਮਾਰਨਾ ਓਏ ਹੋਏ ਹੋਏ 3x ਕਿੰਨੇ ਚੱਕਿਆ 3 ਮੈਂ ਚੱਕਿਆ ਭਾਈ ਕਿੱਧਰ ਤੇਰਾ ਹੀ ਬੇਬੀ ਚੱਕ ਕੇ ਨੂੰ ਮਾਰਨਾ ਬੇਬੀ ਹੈ ਬੰਦਾ ਕੋਲ ਭਾਜੀ ਕਿੱਥੇ ਉਹ ਨਹੀਂ ਯਾਰ ਟੱਕਰ ਦੇ ਛਾਤੇ ਨਾ ਕੀ ਮੈਂ ਕਿਹਾ ਛਾਤੇ ਨਾ ਕੀ ਫੜ ਲੈ ਇਹਨੂੰ ਜਾ ਕੇ ਮੁੱਕੇ ਕਰਾ ਭਾਜੀ ਇੱਕ ਹੋਰ ਬੰਦਾ ਜੇ ਮੇਨ ਦੇ ਉੱਤੇ ਅਮੋਲੀ
ਮੂਲੀ ਕੌਣ ਕਰਾਂਦਾ ਪਿਆ ਮੂਲੀ ਕਿਨੇ ਪਾਈ और जाओ 50 बार बोल रहे हैं पढ़ने निकले वाले छात्रों को राजनीति से दूर रहना चाहिए। ਇਹ ਤੋਂ ਕਰਾਈ ਸੀ ਮੁਰਲੀ ਮੈਂ तेरा ਮੂਲੀ ਮਾਰ ਗਈ ਇੱਧਰ ਆਓ ਰੀਕਾਲ ਵਾਲੀ ਸਾਈਡ ਤੇ ਬੰਦੇ ਨੂੰ मैं तो बड़े स्कूल में लूट कर रहा है मैं कोई भी नहीं है क्या क्या बोला तूने नहीं पहले क्या बोला चल चल चलो I got supplies. ਉਹ ਪੂਰਾ ਸਟਾਰ ਸੀ ਇੱਥੇ ਦੇ ਮੈਂ ਤਾਂ ਮੁਰਲੀ ਨੇ ਫੜਿਆ ਹੀ ਪਾਉਣ ਪੂਰਾ ਸਟਾਰ ਇੱਥੇ ਫਾਈਟ ਕਰ ਰਿਹਾ ਦੋ ਸਟਾਰ ਨਹੀਂ ਕਰਦੇ ਗੇਮ ਬੜੀ ਲੈਕ ਕਰ ਰਹੀ ਬਾਬਾ ਜੀ ਲੈਂਡਿੰਗਾਂ ਤੇ ਲੈਂਡਿੰਗਾਂ ਇੱਕ ਵੀਡੀਓ ਰਿਕਾਰਡਿੰਗ ਦੀ ਲਿਆ Watch out. जलवा है हमारा को राणा जी माफ करना गलती हमारे से हो गई Watch out. मैं घर जा समझ रहे हो आप समझ रहे हो देखो बाबा जी क्या बात है बाबा जी ਜਦੋਂ ਵੀਡੀਓ ਬਣਾਈਏ ਨਾ ਉਦੋਂ ਸਭ ਸਹੀ We are number 1. We're the best. ਮੈਂ ਵੀਡੀਓ ਬੰਦ ਕਰ चंगा है ਮੇਰੇ ਚੰਗੀ ਭਲੀ ਗੇਮ ਨਿਕਲੀ ਹੈ ਮੈਂ ਵੀਡੀਓ ਬੰਦ ਕਰ मेरी चंगी ਉਹ ਤੇ ਕਿ ਮਾਰ ਕੀ ਸੀਗਾ ਆ ਮੇਰੇ 8 ਕਿੱਲ ਨੇ ਮੈਨੂੰ ਕਿਉਂ ਨੀ ਮਿਲੀ ਵੀਪੀ ਉਹ ਤੇਰਾ ਡੈਮੇਜ ਜ਼ਿਆਦਾ ਸੀ 721 ਦਾ